मक्का मदीना वेख के आओ, तुम्हें पता चले कि जिन्हों का कलमा पढ़िया है उदा दर वेख के आए हैं। मैं पिंडी भट्टिया च डेरा रहमतुल्ला से अरबपति लोग विखा सकता जिन्हों का एक एक किला करोड़ का है, पंजा पंजा लख का किला है, ना हज नसीब ना उमरा नसीब। तो कहते जी अजे आवाज़ नहीं वजी, सब तो ज़्यादा इन्हों कबर च रूटा वेटर फिरने ने। अल्लाह ने कहना ये तेन आवाज़ मारनी सी, मौलवी को एक किला जमीन नहीं सी, हर साल हज न भज जाता सी उमरा कर आता सी, तेन मैं पंजा किले जमीन दिती, तू मेरा घर वेखण ही नहीं गया। मैं रस्ते च पहला सवाल इस बाई नूं कीता, तुहाडी माल ने अल्लाह का घर वेख्या? कहिंदे जी उमरा करके आए साढ़े नाल करके। मैं बड़ा खुश होया गड्डी च, खुशकिस्मत औलाद है जिहड़ी माँ बाप नाल हज उमरा करती। और हज उमरा जिहड़ा है ना वह है ही माँ बाप दीआं वफावां ते अदावां दा नाम है। सफा मरवा ते दौड़दे हो किस वास्ते? माँ पुत्र दी भुख ते प्यास वास्ते दौड़ी सी। मैनू ये रस्ते च दस रहे साड़ी माँ ने बड़ी मुहब्बत ना सानू पालिया, तो मावं पालदियाँ मुहब्बत ना, दलेर माँ सी, बीमारी का जिक्र नहीं किया पुत्रा ने, बर्दाश्त की। अल्लाह जिन्हें बैठे ने जिन्हें तेनों वादा औलाद शरीक मनिया है और तेरे नबी नू आखिरी नबी आखिरी रसूल मनिया है, अल्लाह सारे की निजात का जरिया बना दे। एक बात याद रखना, जिन्हें अपना अकीदा बनाया है कि अल्लाह वाहदहु ला शरीक है और उसका नबी आखिरी रसूल है और सारी उम्र दरूद पढ़िया अल्लाहुम्मा सल्ले अला मुहम्मद वाले हजूर दी आल में शामिल किया हो, कल्ला दरूद ना पढ़िया करो कि सल्लल्लाहु अलैहि वसल्लम नाल पढ़िया करो व आलिहि वसल्लम, क्यों? हजूर ते दरूद पढ़ना अल्लाह का हुक्म है ते आले मुहम्मद दरूद पढ़ना मुस्तफा का हुक्म है। इस वास्ते मुहम्मद व आले मुहम्मद। और एक बात याद रखना, नमाज खालस अल्लाह वास्ते है। ऊँची बोले नमाज खालस किदे वास्ते है? सजदा अल्लाह वास्ते, रुकू अल्लाह वास्ते, झुकना अल्लाह वास्ते। ऐस मस्जिद च मराब बनाया है, हजरत साहब नमाज पढ़ाते, बुजुर्ग नमाज पढ़ते, सारे तुसी पढ़ते, अल्लाह नूं कहिंदे अल्लाह ही तेरे अगे झुके आ, सजदा किया रकू किया है, नक की हड्डी जमीन ना ला के आने, लै हुण झुकन की खीर ही कर दिती है। सुन लो जुमला बड़ा कीमती है, अल्लाह कहिंदा है नमाज मेरे वास्ते खालस है, इन्हां दे विच जिहदा जिक्र आ जाए वह भी आम नहीं, वह भी खालस है, वह भी खास। हुण इहदे च किहदा किहदा जिक्र आ रहा है? इहदे च अल्लाहुम्मा बारिक आला मुहम्मद वाला, कमा बारक ताला इब्राहिम वाला। इहदा मतलब है अगर दुनिया में अल्लाह आपको बरकत दे, अगर दुनिया में कोई आदमी आले मुहम्मद को आम समझे तो अपने ईमान का बिना सम करे चलिया। अगर आले मुहम्मद आम हुंदी, इब्राहिम और आले इब्राहिम आम हुंदी, अल्लाह कभी भी नमाज च जिक्र ना आन देता। अल्लाह ने हजूर का जिक्र, इब्राहिम का जिक्र, आले इब्राहिम का जिक्र, आले मुहम्मद का जिक्र नमाज च पा के तेनू मैनू दसिया है। ध्यान ना रवी इन्हां नाल बेवफाई की ते सजदे एवें ही चले जाएंगे। बस ये अपना अकीदा बनाओ। हजूर ने फरमाया कि मैं तुहाडे दरम्यान कुरान हदीस और अपनी इतरत छोड़ के जा रहे हैं। इतरत किनू कहंदे ने? हजूर दे खानदान नू कहंदे। और खानदान दो किस्म दा है, एक खानदान होए जिदा नसब ना तल्लक है। खानदान दा तल्लक नसब नाल, और उस खानदान दी ताबेदारी नहीं करनी। खानदान ओ इज्जत एहतराम दे लायक है जिन्हें मुस्तफा दा कलमा पढ़िया है। नसब होएगा, खानदानी रिश्ता हजूर नाल होएगा, जिन्ना मर्जी करीबी होए। अल्लाह कहंदा काबे दी दीवार ना भी जुड़िया होए अबू जाल ही रहेगा, मगर सलमान फारस तो आए मुहम्मद का नौकर बन के, तो मैं अरस्ते जिक्र करांगा।
ਹਜ਼ਰਤ ਅਬੂ ਜ਼ਰ ਗਫਾਰੀ, ਹਜ਼ਰਤ ਸੁਹੈਬ ਰੂਮੀ ਰੂਮ ਤੋਂ ਚੱਲੇ, ਸਲਮਾਨ ਫਾਰਸ ਤੋਂ ਚੱਲੇ, ਆਜ ਕਿਤਨੇ ਬੰਦੇ ਵਾਅਦਾ ਕਰਤੇ ਹੈ ਕਿਸਾ ਦਰੂਦੇ ਪਾਕ ਜਦੋਂ ਪੜ੍ਹਨਾ ਮੁਹੰਮਦ ਵਾ ਆਲੇ ਮੁਹੰਮਦ 'ਤੇ ਪੜ੍ਹਨਾ ਹੈ। ਪੜ੍ਹੋ ਕਰੋਗੇ ਨਾ ਇਨਸ਼ਾਅੱਲਾ। ਜਿੰਨੇ ਬੰਦੇ ਬੈਠੇ ਹੋ ਮੇਰੇ ਕੋਲ ਲਿਖਾ ਲਓ, ਅੱਜ ਸੈਨ ਕਰਾਓ, ਮੈਂ ਤੁਹਾਡੇ ਪਿੰਡ ਆਇਆ, ਸੈਨ ਕਰਾ ਲਓ ਤੁਸੀਂ ਮੇਰੇ ਕੋਲੋਂ, ਮੈਂ ਲਿਖ ਕੇ ਦੇਣਾ ਸੈਨ। ਜਿਹੜਾ ਬੰਦਾ ਦਰੂਦੇ ਪਾਕ ਪੜ੍ਹ ਲਏ, ਅੱਲਾਹ ਦੀਆਂ 30 ਖਾਸ਼ਾਂ ਦੁਨੀਆਂ 'ਚ ਪੂਰੀਆਂ ਕਰੇਗਾ ਔਰ 70 ਖਾਸ਼ਾਂ ਜੰਨਤ 'ਚ ਪੂਰੀਆਂ ਕਰੇਗਾ। 100 ਮਰਤਬਾ ਦਰੂਦ ਪੜ੍ਹੇ। ਪਰ ਇੱਕ ਗੱਲ ਹੋਰ, ਇਕੱਲਾ ਦਰੂਦ ਨਹੀਂ ਪੜ੍ਹਨਾ, ਦਰੂਦ ਨਾਲ ਨਮਾਜ਼ ਵੀ ਪੜ੍ਹਨੀ, ਨਮਾਜ਼ ਦੇ ਵਿੱਚ ਵੀ ਦਰੂਦ ਪੜ੍ਹਨਾ। ਕਈ ਬੰਦੇ ਖਾਲੀ ਦਰੂਦ ਹੀ ਪੜ੍ਹੀ ਜਾਂਦੇ ਨੇ ਅਤੇ ਨਮਾਜ਼ ਦੇ ਨੇੜੇ ਨਹੀਂ ਲੰਘਣਾ। ਅਤੇ ਇਹ ਮਸਜਿਦ ਬਣਾਈ ਇਸ ਲਈ ਕਿ ਇਹਦੇ 'ਚ ਅੱਲਾਹ ਨੂੰ ਝੁਕਿਆ ਜਾਏ, ਇਹਦੇ 'ਚ ਮੁਸਤਫਾ ਦਾ ਜ਼ਿਕਰ ਕੀਤਾ ਜਾਏ। ਹਜ਼ਰਤ ਸਾਹਿਬ ਜੁਮੇ ਵਾਲੇ ਦਿਨ ਮਿੰਬਰ 'ਤੇ ਖਲੋ ਕੇ ਮੁਸਤਫਾ ਦੀ ਹਦੀਸ ਸੁਣਾਉਣ, ਅਤੇ ਫਿਰ ਲੋਕ ਹਜ਼ੂਰ ਦੀ ਦੱਸੀ ਹੋਈ ਜ਼ਿੰਦਗੀ 'ਤੇ ਅਮਲ ਕਰਨ। ਸੁਣੀਏ, ਮੇਰੇ ਕਮਲੀ ਵਾਲੇ ਮਹਬੂਬ ਨੇ ਫਰਮਾਇਆ, ਜਦੋਂ ਸਰਕਾਰੇ ਮਦੀਨਾ ਦਾ ਜ਼ਿਕਰ ਆਵੇ, ਅਜ਼ੀਜ਼ਾਂ ਨੇ ਮੰਗ, ਕਮਲੀ ਵਾਲੇ ਮਹਬੂਬ ਦਾ ਜ਼ਿਕਰ ਕੋਈ ਆਮ ਜ਼ਿਕਰ ਨਹੀਂ ਗਾਓ, ਮੇਰਾ ਨਬੀ ਨਬੀਆਂ ਦਾ ਸਰਦਾਰ ਬਣ ਕੇ ਆਇਆ ਵੇ, ਇਮਾਮ ਅੰਬੀਆ ਬਣ ਕੇ ਆਇਆ ਵੇ, ਮਹਬੂਬੇ ਖੁਦਾ ਬਣ ਕੇ ਆਇਆ ਵੇ, ਇਮਾਮ ਅੰਬੀਆ ਬਣ ਕੇ ਆਇਆ ਏ। ਤੋ ਅਜ਼ੀਜ਼ਾਂ ਨੇ ਮੰਗ, ਅਰਜ਼ ਕਰਨਾ ਚਾਹ ਰਿਹਾ ਵੇ, ਜਦੋਂ ਸਰਕਾਰੇ ਮਦੀਨਾ ਦਾ ਜ਼ਿਕਰ ਖੈਰ ਆਵੇ, ਇੱਥੇ ਮੈਂ ਇੱਕ ਜੁਮਲਾ ਕਵਾਂਗਾ, ਮੁਹਰਮ ਅੰਦਰ ਹੀ ਖਾਲੀ ਆਲੇ ਬੈਤ ਦਾ ਜ਼ਿਕਰ ਨਹੀਂ ਕਰਨਾ, ਹਰ ਨਮਾਜ਼ ਵਿੱਚ ਆਲੇ ਬੈਤ ਦਾ ਜ਼ਿਕਰ ਏ। ਮੇਰੀ ਫਜਰ 'ਚ ਮੁਹੰਮਦ ਵਾਲੇ ਮੁਹੰਮਦ, ਮੇਰੀ ਜ਼ੋਹਰ 'ਚ ਮੁਹੰਮਦ ਵਾਲੇ ਮੁਹੰਮਦ, ਮੇਰੀ ਅਸਰ 'ਚ ਮੁਹੰਮਦ ਵਾਲੇ ਮੁਹੰਮਦ, ਮੇਰੀ ਮਗਰਬ 'ਚ ਮੁਹੰਮਦ ਵਾਲੇ ਮੁਹੰਮਦ, ਮੇਰੀ ਇਸ਼ਾ 'ਚ ਮੁਹੰਮਦ ਵਾਲੇ ਮੁਹੰਮਦ, ਮੇਰੀ ਤਹੱਜਦ 'ਚ ਮੁਹੰਮਦ ਵਾਲੇ ਮੁਹੰਮਦ, ਮੇਰੀ ਸ਼ਰਾਬ 'ਚ ਮੁਹੰਮਦ ਵਾਲੇ ਮੁਹੰਮਦ, ਮੇਰੀ ਚਾਸ਼ਤ 'ਚ ਮੁਹੰਮਦ ਵਾਲੇ ਮੁਹੰਮਦ, ਮੇਰੇ ਜੁਮੇ 'ਚ ਮੁਹੰਮਦ ਵਾਲੇ ਮੁਹੰਮਦ, ਮੇਰੇ ਜਨਾਜ਼ੇ 'ਚ ਮੁਹੰਮਦ ਵਾਲੇ ਮੁਹੰਮਦ, ਮੇਰੇ ਦਰੂਦ 'ਚ ਮੁਹੰਮਦ ਵਾਲੇ ਮੁਹੰਮਦ, ਮੇਰੀ ਦੁਆ 'ਚ ਮੁਹੰਮਦ ਵਾਲੇ ਮੁਹੰਮਦ। ਇੰਜ ਕਹਿ ਲਈਏ, ਉਹ ਨਮਾਜ਼ ਨਮਾਜ਼ ਨਹੀਂ ਜਿਹਦੇ 'ਚ ਮੁਹੰਮਦ ਵਾ ਆਲੇ ਮੁਹੰਮਦ ਨਹੀਂ। ਇਹ ਮੋਬਾਈਲ ਨਹੀਂ ਗਵਾਉਣਾ ਸਿਰਫ ਮੌਲਵੀ ਸਾਹਿਬ, ਮੈਂ ਚਲਾਣੇ ਨਹੀਂ ਦਿੱਤਾ ਤਾਂ ਆਪਕੋ ਚਲਾਣੇ ਦੇ ਰਹਾ ਹੂੰ, ਸਿਰਫ ਇੱਕ ਤਰਫ ਰੱਖਣਾ ਮੋਬਾਈਲ। ਗੁਫ਼ਤਗੂ ਸੁਣਨੀ ਹੈ ਕਮਲੀ ਵਾਲੇ ਮਹਬੂਬ ਨੂੰ ਮਾਣਨੇ ਵਾਲੋ, ਮੇਰੇ ਮਦਨੀ ਕਰੀਮ ਆਕਾ ਦਾ ਕਲਮਾ ਪੜ੍ਹਨ ਵਾਲਿਓ। ਇਹਦਾ ਮਤਲਬ ਹੈ ਅਸੀਂ ਆਲੇ ਮੁਹੰਮਦ ਨੂੰ ਮੰਨਿਆ ਏ, ਮਗਰ ਆਲੇ ਮੁਹੰਮਦ ਵੀ ਵੋ ਮਾਨਤੇ ਹੈ ਜੋ ਮੁਸਤਫਾ ਕੇ ਹਰ ਅਦਾ ਕੋ ਆਪਣਾ ਦੀਨ ਮਾਨਤੇ ਹੈ। ਜੋ ਹਜ਼ੂਰ ਕਾ ਖਾਨਦਾਨ ਕਹਿਲਾਏ ਔਰ ਮੁਸਤਫਾ ਕੇ ਦੀਨ ਸੇ ਵਫਾ ਨਾ ਕਰੇ, ਵੋ ਨਹੀਂ ਦੀਨ ਆਲੇ ਮੁਹੰਮਦ ਹੋ ਸਕਤਾ। ਜਿਨਕੀ ਹਰ ਹਰ ਅਦਾ ਸੁਨਤ ਮੁਸਤਫਾ, ਐਸੇ ਲੋਗੋ ਪੇ ਲਾਖੋ ਕਰੋੜੋ ਸਲਾਮਤ ਹੈ। ਅਗਰ ਜ਼ਮਜ਼ਮ ਪੀਤਾ ਹੈ ਤੇ ਇਸ ਵਜ੍ਹਾ ਤੋਂ ਪੀਤਾ ਹੈ ਕਿ ਮੁਸਤਫਾ ਨੇ ਸਾਨੂੰ ਇੱਕ ਅੱਲਾ ਦੀ ਪਹਿਚਾਣ ਕਰਾਈ। ਬੋਲੋ, ਤੁਸੀਂ ਦੱਸੋ, ਅਜੇ ਵੀ ਬਾਰਡਰੋਂ ਪਾਰ ਲੋਕ ਪਿਸ਼ਾਬ ਪੀਂਦੇ ਨੇ? ਅਜੇ ਵੀ ਜਾਨਵਰਾਂ ਦਾ ਪਿਸ਼ਾਬ ਪੀਂਦੇ ਨੇ? ਬੋਲੋ, ਪੀਂਦੇ ਨੇ ਕਿ ਨਹੀਂ ਪੀਂਦੇ? ਵਜ੍ਹਾ ਕੀ, ਉਹ ਇਨਸਾਨ ਨਹੀਂ? ਬੋਲੋ, ਸਾਡੇ ਵਾਕੂ ਖਾਂਦੇ ਪੀਂਦੇ ਫਿਰਦੇ ਤੁਰਦੇ ਸੋਚਦੇ। ਉਹ ਤੁਸੀਂ ਰਾਤ 2 ਨਫਲ ਸ਼ੁਕਰਾਨੇ ਦੇ ਪੜ੍ਹ ਕੇ ਸੋਇਆ ਕਰੋ ਕਿ ਤੁਹਾਨੂੰ ਆਮਨਾ ਦਾ ਲਾਲ ਮਿਲਿਆ। ਮੁਸਤਫਾ ਆਏ ਤੇ ਪਿਸ਼ਾਬ ਤੋਂ ਜਾਨ ਛੱਡ ਗਈ ਤੇ ਅੱਲਾ ਨੇ ਕਹਿ ਲਿਆ ਹੁਣ ਸਾਰੀ ਜ਼ਿੰਦਗੀ ਜ਼ਮਜ਼ਮ ਪੀਓਗੇ। ਅਸੀਂ ਹਜ਼ੂਰ ਦਾ ਦੀਨ ਨਹੀਂ ਦੇ ਸਕਦੇ। ਬਈ ਇਹ ਸਾਊਂਡ ਚਲਾਏ, ਮੋਬਾਈਲ ਨਹੀਂ ਚਲਾਉਣਾ, ਬਸ ਇਹ ਕੰਮ ਕਰਨਾ, ਜਾਂ ਮੋਬਾਈਲ ਚਲਾ ਲਈ ਜਾਂ ਸਾਊਂਡ ਚਲਾ ਲਈ। ਆਈ ਲਵ ਯੂ, ਮੇਰਾ ਚਾਰ ਇਸ ਤਰ੍ਹਾਂ ਨਹੀਂ ਕਰਨਾ। ਆਪ ਕਿਤਨੇ ਬੰਦੇ ਵਾਅਦਾ ਕਰਤੇ ਹੈ, ਜਿਸ ਨਬੀ ਨੇ ਸਾਨੂੰ ਪਿਸ਼ਾਬ ਛੁਡਾ ਕੇ ਅਤੇ ਜ਼ਮਜ਼ਮ ਪਿਆਇਆ ਹੈ, ਉਹ ਤੇ ਸੌਵਰਾਂ ਦਰੂਦ ਨਹੀਂ ਬਣਦਾ? ਹੱਥ ਖੜੇ ਕਰੋ ਹਾਂ ਜਿਹੜੇ ਸੌਵਰਾਂ ਪੜਨਗੇ। ਮਾਸ਼ ਪੱਕੀ ਗੱਲ ਕਰੋ, ਝੂਠੀ ਗੱਲ ਨਾ, ਕੂੜ ਨਾ ਮਾਰਿਆ ਜੇ ਪਿੰਡਾਂ ਦੇ ਵਿੱਚ, ਹੋਰ ਸਾਰੇ ਕੰਮ ਕਰਦੇ ਜੇ ਮਸੀਤੇ, ਝੂਠਾ ਵਾਅਦਾ ਨਾ ਕਰਿਆ। ਮੈਂ ਤੁਹਾਡੇ ਕੋਈ ਪੈਸਿਆਂ ਦਾ ਵਾਅਦਾ ਨਹੀਂ ਲਿਆ, ਸਿਰਫ ਦਰੂਦ ਦਾ। ਚੁੱਕੋ ਵਾਅਦਾ ਕਰੋ, ਫਿਰ ਕਈ ਬੰਦਿਆਂ ਥੱਲੇ ਕਰ ਲਿਆ, ਵੇਖ ਲਵੋ ਪੱਕੀ ਗੱਲ ਹੈ। ਮੀਂਹ ਜਾਏ, ਹਨੇਰੀ ਜਾਏ, ਪੱਠੇ ਪਾਉਂਦੇ ਜੇ, ਵੱਢ ਕੇ ਲਿਆਉਂਦੇ ਜੇ, ਖੋਬੇ 'ਚ ਵੀ, ਸੋਕੇ 'ਚ ਵੀ, ਔੜ 'ਚ ਵੀ, ਬਾਰਿਸ਼ 'ਚ ਵੀ ਲਿਆਉਂਦੇ ਨਾ। ਉਹ ਔੜ ਸਮਝਦੇ, ਇਹ ਮੀਂਹ ਤੋਂ ਪਹਿਲਾਂ ਜਿਹੜੀ ਔੜ ਹੀ ਸੀ, ਮੀਂਹ ਪਿਆ ਤੇ ਹੁਣ ਬੋਲੋ ਬਾਰਿਸ਼ ਹੋਈ ਨਾ, ਝੜੀ ਲੱਗ ਗਈ,
ਮੈਂ ਪੰਜਾਬੀ 'ਚ ਬੋਲਣਾ, ਤੁਹਾਨੂੰ ਪੰਜਾਬੀ ਆਉਂਦੀ ਹੈ ਨਾ? ਨਹੀਂ, ਪਿੰਡਾਂ 'ਚ ਵੀ ਅੱਜ ਕੱਲ੍ਹ ਬਹੁਤੇ ਮੰਮੀ ਡੈਡੀ ਨੇ ਨਾ। ਹੱਥ ਖੜ੍ਹੇ ਕਰਕੇ ਵਾਅਦਾ ਕਰੋ, ਨਾਸਰ ਮਦਨੀ ਇੱਥੋਂ ਚਲੇ ਜਾਏ, ਮੈਂ ਤਕਰੀਰ ਕਰਕੇ ਚਲੇ ਜਾਣਾ ਹੈ, ਕਿਆਮਤ ਤੱਕ ਅੰਮਾ ਨੂੰ ਸਵਾਬ ਮਿਲਣਾ ਹੈ। ਕੀ ਨਾਮ ਸੀ ਅੰਮਾ ਦਾ? ਨੂਰ ਕੌਸਰ। ਅੰਮਾ ਨੂਰ ਕੌਸਰ ਨੂੰ ਕਿਆਮਤ ਤੱਕ ਇਹਦਾ ਅਜਰ ਮਿਲਣਾ ਹੈ, ਕਿਉਂਕਿ ਨੇਕੀ 'ਚ ਤਾਵਣ ਕਰਨ ਵਾਲਾ ਕਿਆਮਤ ਤੱਕ ਨੇਕੀ 'ਚ ਸ਼ਰੀਕ ਹੁੰਦਾ, ਸੂਰਤ ਮਾਜਦਾ। ਤਾਵਾਂ ਨੂੰ ਅਲਲ ਬਿਰੇ ਵ ਤਕਵਾ, ਨੇਕੀ ਦੇ ਕੰਮ 'ਚ ਤਾਵਣ ਕਰਨ ਵਾਲਾ ਬਰਾਬਰ ਦਾ ਸ਼ਰੀਕ ਹੈ। ਅੱਜ ਵਾਅਦਾ ਕਰ ਲਓ ਕਿ ਅਸੀਂ ਮੀਂਹ ਜਾਏ ਨੇਰੀ ਜਾਏ, ਨਬੀਆਂ ਦੇ ਸਰਦਾਰ ਆਖਰੀ ਨਬੀ ਆਖਰੀ ਰਸੂਲ ਹਜ਼ਰਤ ਮੁਹੰਮਦ ਮੁਸਤਫਾ 'ਤੇ 100 ਮਰਤਬਾ ਦਰੂਦ ਪੜ੍ਹ ਕੇ ਸੋਣਾ ਕਰਨਾ। ਚੁੱਕੋ ਜ਼ਰਾ ਹੱਥ ਲਿਆ ਕੈਮਰੇ ਵਾਲੇ ਵਿੱਚ ਲਿਆ, ਜਿਹੜਾ ਨਾ ਪੜ੍ਹੇ ਕੋੜਾ ਹੋ ਕੇ ਤਾਂ ਮਰੇਗਾ ਨਾ। ਚੁੱਕੋ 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 ਜ਼ਰਾ ਚੁੱਕੋ ਹੱਥ। ਹਜੇ ਕਈਆਂ ਮੁੰਡੇ ਹੱਥ ਨਹੀਂ ਚੁੱਕੇ, ਟੋਪੀ ਮੈਂ ਨਾ ਚੁੱਕਲਾ ਚੁੱਕਲਾ, ਮੈਂ ਦਰੂਦ ਦਾ ਕਿਹਾ ਕਿਹੜਾ ਮੋਹਰਾ ਖਾਣਾ ਤੂੰ। ਚੁੱਕੋ ਚੁੱਕੋ ਹੱਥ, ਚੁੱਕੋ ਜ਼ਰਾ ਚੁੱਕੋ ਸਾਰੇ, ਮਾਸ਼ਾਅੱਲਾ ਮਾਸ਼। ਇੱਧਰ ਵੀ ਲਿਆ ਕੈਮਰੇ ਵਾਲਾ, ਇੱਧਰ ਵੀ ਮਾਸ਼ਾਅੱਲਾ। ਲਓ ਜੀ, ਇਹ ਤਾਂ ਵਾਅਦਾ ਹੋ ਗਿਆ, ਬੜਾ ਸੋਹਣਾ। ਦਰੂਦ ਪੜ੍ਹਿਆ ਕਰੋ, ਔਰ ਮੈਂ ਲਿਖ ਕੇ ਦੇਣਾ ਹੈ, ਜਿੰਨੇ ਮਰਜ਼ੀ ਤਵੀਜ਼ ਵਾਲਿਆਂ ਕੋਲ ਤੁਸੀਂ ਚਲੇ ਜਾਓ, ਉਹ ਕੰਮ ਨਹੀਂ ਬਣਨਾ। ਸੋਹਣੇ ਨਬੀ 'ਤੇ ਦਰੂਦ ਪੜਿਆ ਕਰ, ਅੱਲਾਹ ਬਿਨ ਮੰਗੀਆਂ ਸਭ ਕੁਛ ਅਦਾ ਕਰ ਦੇਵੇਗਾ। ਅੱਲਾ ਜਾਣਦਾ ਕਮਲੀ ਵਾਲੇ, ਮਗੂਮ ਨੂੰ ਮਾਨਣੇ ਵਾਲਿਓ, ਮੇਰੇ ਮਦਨੀ ਕਰੀ ਮਾਕਾ ਦਾ ਕਲਮਾ ਬਣਵਾ ਲਿਓ, ਆਲੇ ਬੈਦ ਦਾ ਖਾਨਾ ਵੀ ਦਿਕਰੇ ਖੈਰ ਕਰਨ ਆਇਆ ਵੀ, ਮੇਰੇ ਨਬੀ ਦਾ ਜ਼ਿਕਰ ਕੋਈ ਆਮ ਨਹੀਂ ਗਾਓ। ਜੇ ਕਮਲੀ ਵਾਲੇ ਨੇ ਅੱਲਾ ਦਾ ਜ਼ਿਕਰ ਬੁਲੰਦ ਕਰਾਇਆ, ਅੱਲਾ ਨੇ ਇਨਾਮ ਕੀ ਦਿੱਤਾ ਵੇ, ਅੱਲਾ ਦਾ ਹਬੀਬ ਆਇਆ। ਕਮਲੀ ਵਾਲੇ ਮਗੂਮ ਨੂੰ ਮਾਨਣੇ ਵਾਲਿਓ, ਇੱਕ ਅੱਲਾ ਦੇ ਵਲੀ ਗੁਜ਼ਰੇ ਨੇ, ਮੌਲਾ ਮੁਹੰਮਦ ਹੁਸੈਨ ਸ਼ੇਖੁਪੁਰੀ ਰਹਿਮਤੁਲਾਹ। ਉਹ ਜੁਮਲਾ ਕਹਿੰਦੇ ਹੁੰਦੇ ਸੀ, ਮੱਕੇ ਚੰਨ ਚੜਿਆ ਜਗ ਲੋ ਗਈ। ਹਜ਼ੂਰ ਦੇ ਆਉਣ ਤੋਂ ਪਹਿਲੇ ਹਰ ਤਰਫ ਅੰਧੇਰਾ ਸੀ। ਉੱਚੀ ਬੋਲੋ, ਹਰ ਤਰਫ, ਹਰ ਤਰਫ ਅੰਧੇਰਾ। ਮੱਕੇ ਚੰਨ ਚੜਿਆ ਜਗ ਲੋ ਹੋ ਗਈ, ਤੇ ਸੋਹਣਾ ਕੁਫਰ ਦੀ ਰਾਤ ਮਕਾਨ ਆਇਆ। ਰਾਉ ਭੁੱਲਿਆ ਜਾਂਦਿਆਂ ਸੋਹਣਾ ਜੰਨਤ ਦਾ ਰਾਹ ਵਖਾਣ ਆਇਆ। ਅੱਲਾ ਜਿਤਨੇ ਬੈਠੇ ਹਜ਼ੂਰ ਦੇ ਮਗਰ ਲਾ ਕੇ ਜੰਨਤ ਦਾ ਰਸਤਾ ਦਿਖਾ ਦੇ। ਇੱਕ ਮੇਰੀ ਬਾਤ ਯਾਦ ਰੱਖਣਾ, ਮੇਰਾ ਚੈਲੰਜ ਹੈ, ਜੰਨਤ ਲੱਭਣੀ ਤੇ ਮੁਸਤਫਾ ਦੇ ਪਿੱਛੇ ਲੱਗਿਆ ਲੱਭਣੀ ਏ। ਅੱਲਾ ਦਾ ਜਿਹਨੇ ਜੰਨਤ ਲੈਣੀ ਹੈ ਨਾ, ਮੇਰੇ ਯਾਰ ਦੇ ਪਿੱਛੇ ਪਿੱਛੇ ਆਵੇ। ਇੱਕ ਅੱਲਾ ਦਾ ਵਲੀ ਆਉਂਦਾ, ਜਿਹਦਾ ਪਾਕ ਨਬੀ ਦੇ ਸੰਗ ਪਿਆਰ ਹੋ ਗਿਆ, ਭਾਵੇਂ ਲੱਖ ਗੁਨਾਹਗਾਰ ਬੇੜਾ ਪਾਰ ਹੋ ਗਿਆ। ਹੱਥ ਨਬੀ ਦੇ ਫੜਾਈ ਜਿਸ ਨਾਥੇ ਆਪਣੀ, ਛੱਡੀ ਸਾਥ ਆਪਣੀ ਤੇ ਗੱਲ ਕੱਥ ਆਪਣੀ, ਬਸ ਪਿੱਛੇ ਪਿੱਛੇ ਚੱਲਣਾ ਵਿਹਾਰ ਹੋ ਗਿਆ, ਭਾਵੇਂ ਲੱਖ ਗੁਨਾਹਗਾਰ ਬੇੜਾ ਹਾਰ ਹੋ ਗਿਆ। ਕਮਲੀ ਵਾਲੇ ਮਹਬੂਬ ਦੇ ਪਿੱਛੇ ਲੱਗ ਜਾਓ, ਲੋਕੋ ਕੁੱਲੇ ਕੁੰਟਮ ਤੋਹੇ ਗੁਣ ਲਾਓ, ਫੱਤਾ ਵੀ ਯੂਨੀ ਵੀ ਉਹ ਵੇ ਗੁਮ ਲਾਓ, ਵਾਯਾ ਵੇ ਬਿਰਲਾ ਗੁਮ ਲਨੋ ਬਾ ਗੁਮ ਵੱਲਾ ਹੂੰ ਬਾ ਗੁਮ ਰੁੜ ਰਹੀ। ਆਜ ਮੇਰਾ ਭਾਈ ਸ਼ੁਏਬ ਜ਼ੈਗਮ, ਜਿਤਨੇ ਮੇਰੇ ਦੋਸਤ ਵਟਸਐਪ ਤੇ ਮੈਨੂੰ ਲੋਕੇਸ਼ਨ ਭੇਜ ਦੇਣ, ਨਾਸਰ ਮਦਨੀ ਸਾਹਿਬ ਡੇਰਾ ਰਹਿਮਤੁੱਲਾ ਦੀ ਤਰਫ ਕਰਾਉਣਾ ਹੈ, ਤੇ ਇਹ ਲੋਕੇਸ਼ਨ ਲਾ ਕੇ ਆ ਜਾਓ, ਮੈਂ ਮੋਬਾਈਲ ਤੇ ਲੋਕੇਸ਼ਨ ਲਗਾਵਾਂ, ਡਾਇਰੈਕਸ਼ਨ ਲੈ ਕੇ ਨਾ ਬਿਆਲਾ ਮੈਂ ਤੁਹਾਡੇ ਪਿੰਡ ਪਹੁੰਚ ਜਾਣਾ ਹੈ। ਇਹ ਜਦੀਦ ਦੌਰ ਹੈ, ਸੋਸ਼ਲ ਮੀਡੀਆ ਦਾ ਦੌਰ ਹੈ, ਡਿਜੀਟਲ ਦੌਰ ਹੈ, ਆਈਟੀ ਦਾ ਦੌਰ ਹੈ, ਇਨਫੋਰਮੇਸ਼ਨ ਟੈਕਨੋਲੋਜੀ ਦੀ ਮਦਦ ਦੇ ਨਾਲ ਮੈਂ ਤੁਹਾਡੇ ਪਿੰਡ ਬਿਨਾਂ ਪੁੱਛਣ ਤੋਂ ਪਹੁੰਚ ਸਕਦਾ ਹੈ। ਰਾਈਟ ਲੈਫਟ ਦਾ ਸਹਾਰਾ ਲੈ ਕੇ ਉਹ ਗੂਗਲ ਤੇ ਮੈਪ ਤੇ ਲੜਕੀ ਬੈਠੀ ਹੈ, ਦੱਸੇਗੀ ਮੈਂ ਡਾਇਰੈਕਸ਼ਨ ਲੈ ਕੇ ਤੇਰੇ ਪਿੰਡ ਪਹੁੰਚ ਜਾਵਾਂਗਾ। ਅੱਲਾ ਦੱਸਣਾ ਚਾਹੁੰਦਾ ਹੈ, ਅੰਗਰੇਜ਼ ਬਣਾਵੇ ਤੇ ਜਨਾਬ ਉਹਦੇ ਕੋਲ ਡਾਇਰੈਕਸ਼ਨ ਲੈ ਕੇ ਜੇ ਤੂੰ ਆਪਣੇ ਪਿੰਡ ਪਹੁੰਚ ਸਕਦਾ ਹੈ, ਮੇਰੇ ਮੁਹੰਮਦ ਤੋਂ ਡਾਇਰੈਕਸ਼ਨ ਲੈ ਕੇ ਮੇਰੇ ਤੱਕ ਵੀ ਪਹੁੰਚ ਸਕਦਾ ਹੈ। ਜ਼ਿੰਦਾਬਾਦ। ਸੋਚੋ ਇੱਕ ਮਿੰਟ, ਅੱਲਾ ਜ਼ਿੰਦਾਬਾਦ। ਇੱਕ ਮਿੰਟ ਬਾਤ ਪੂਰੀ ਹੋ ਲੈਣ ਦੇਣੇ, ਫਿਰ ਆਪਣੇ ਨਾਰਾ ਮਾਰਨਾ ਹੈ। ਜਬ ਮੈਂ ਕਹੂੰ ਮੈਂ ਇਸ਼ਾਰਾ ਕਰੂੰ, ਆਪਣੇ ਇਤਨੀ ਬੁਲੰਦ ਸੇ ਵਾਰਾ ਮਾਰਨਾ ਕਿ ਇਹ ਮਜਮਾ ਗੂੰਜੇ। ਇਹ ਜੁਮਲਾ ਸੁਣੇ, ਹਜ਼ੂਰ ਸੇ ਡਾਇਰੈਕਸ਼ਨ ਲੈ ਕੇ ਜੰਨਤ ਜਾ ਸਕਤੇ,
اس میں تعلیم کی بھی ضرورت نہیں، بلال حبشی ایک کلاس نہیں پڑھے، صرف مصطفیٰ سے ڈائریکشن لی ہے، چلتا زمین پہ ہے، چلنے کی آواز عرش عظیم تک جا رہی ہے، جنت سے جا رہی آواز، حضرت بلال حبشی رکور رضی اللہ تعالی عنہ. اچھا اینے بندے بیٹھے جے، آج وعدہ کرو مصور کھینچ وہ نقشہ جس میں اتنی صفائی ہو، ادھر فرمان محمد ہو، ادھر گردن جھکائی ہو، حضور تے نام تے گردن جھکا دو کہ بس بھائی کملی والے دا نام آ گیا ہے، ہن سارے دی گل سیٹ تے آ تے حضور دی گل ایک سیٹ تے آ، ساری دنیا نو چھڑ سکدا مصطفیٰ نو نہیں چھڑ سکدا. یہ عقیدہ ہے، جب تک آپ حضور کی بات کو پوری دنیا سے افضل نہیں جانیں گے. یا صاحب الجمال و یا سید البشر من وجهک المنیر لقد نور القمر لا یمکن الثناء کما کان حقہ بعد از خدائے بزرگ استی تو ہی قصہ مختصر. آج کتنے بیٹھے حضور نو مٹان والے مٹ گئے، حضور دا نام آج بھی زندہ ہے. مجھے بولو حضور نو مٹان والے، سارے بولیں حضور کو مٹانے والے. اللہ نے اپنے نبی کریم نو فرمایا سونیا تو ہر جگہ تے میرا ذکر بلند کیتا، میں حج تو واپس آئے پچھلے سال بھی حج تے گیا، ارکی بھی حج تے گیا، چار دفعہ اس سال چ میں اللہ دا گھر ویکھ کے آیا، مصطفیٰ دا در ویکھ کے آیا، میں طائف گیا تے طائف دی بستی چ آواز سنی اشہد ان محمد رسول اللہ. میرے گاڑی والے دوست کہتے چلے، میں کہ یار میں کسی شاید انتظار چ کھڑا ہے، کہندے کی گل ہے، میں کہ میں اذان دے انتظار چ کھڑا ہے، اس بستی چ کھڑا ہے، کنا نہ سننا چاہنا جنہ حضور نو پتھر مارے، اج اس بستی چ میرے نبی دا نام گونجدا پیا ہے. اسی گڈی کھلار لی، اذان دے انتظار چ کھڑے رہے، جدو طائف دی بستی چ ہر طرفوں حضور دے نام دا اکو ٹائم تے آواز آئی نہ اذان دی، میری اکھاں چانسو آ گئے، صدقے جاواں سونیا اگر جے تو انہاں لئی دعا کردا تے اج اس بستی چ کسے نے تیرا نام نہیں لینا سی. یہ وڈے ظرف والے دی شان ہوندی ہے، لوکی پتھر مارن وہ دعا دے وے. دعا دیتی مصطفیٰ نے، اللہم اہدی قومی فإنہم لا یعلمون، اے اللہ اے نہیں جاندے تیرے نبی دا شان کڈا اونچا ہے، تے آج پوری طائف دی بستی مصطفیٰ دا کلمہ پڑھن دی ہے. قبیلہ بنو شکیف آج سارا کملی والے دا نوکر، تے چلیو اس نبی دا اللہ نے سانو کلمہ پڑھایا ہے، ساڈے وڈیاں نو پوچھو جنہاں نو ٹیماں پیاں مصطفیٰ دا کلمہ پڑھن، لوکاں مار دتا، وڈ دتا، ٹکڑے کرتا، تے سانو تے آج صبح اٹھ دے ہیں مولوی صاحب دی زبان چو حضور دے نام دا ترانہ ملدا ہے، تے ماں دی گود چ لوری ملدی. اسی تے خوش نصیب مسلمان، اینے بندے بیٹھے تانوں کسے نے کدی کلمہ پڑھن تو کوئی تھپڑ ماریا ہوئے، وہ تانوں تو کوئی تکلیف ہی نہیں پہنچی. جڑے والے اللہ جاندا، میں کہاں گا مشرق چ میرے محمد دا ناؤ، مغرب چ میرے محمد دا ناؤ، شمال چ میرے محمد دا ناؤ، جنوب چ میرے محمد دا ناؤ، لہندے چ میرے محمد دا ناؤ، چڑھدے چ میرے محمد دا ناؤ، دکھن چ میرے محمد دا ناؤ، پربت چ میرے محمد دا ناؤ، سہر چ میرے محمد دا ناؤ، باطن چ میرے محمد دا ناؤ، لاؤ چ میرے محمد دا ناؤ، قلم چ میرے محمد دا ناؤ، علم چ میرے محمد دا ناؤ، علم چ میرے محمد دا ناؤ، اولا چ میرے محمد دا ناؤ، ہرپا چ میرے محمد دا ناؤ، اجمل چ میرے محمد دا ناؤ، اکمل چ میرے محمد دا ناؤ، جمال چ میرے محمد دا ناؤ، کمال چ میرے محمد دا ناؤ، سورج چ میرے محمد دا ناؤ، سیرت چ میرے محمد دا ناؤ، رفت چ میرے محمد دا ناؤ، بلندی چ میرے محمد دا ناؤ، تقوی چ میرے محمد دا ناؤ، طہارت چ میرے محمد دا ناؤ، ریاضت چ میرے محمد دا ناؤ، عبادت چ میرے محمد دا ناؤ، زہد چ میرے محمد دا ناؤ، سخاوت
ਚ ਮੇਰੇ ਮੁਹੰਮਦ ਦਾ ਨਾਂ, ਜੁਰਤ ਚ ਮੇਰੇ ਮੁਹੰਮਦ ਦਾ ਨਾਂ, ਬਹਾਦਰੀ ਚ ਮੇਰੇ ਮੁਹੰਮਦ ਦਾ ਨਾਂ, ਕਸਬਾ ਚ ਮੇਰੇ ਮੁਹੰਮਦ ਦਾ ਨਾਂ, ਜਹਾਜ਼ ਚ ਮੇਰੇ ਮੁਹੰਮਦ ਦਾ ਨਾਂ, ਇਮਾਮਤ ਚ ਮੇਰੇ ਮੁਹੰਮਦ ਦਾ ਨਾਂ, ਖਤਾਬਤ ਚ ਮੇਰੇ ਮੁਹੰਮਦ ਦਾ ਨਾਂ, ਸ਼ਰਾਫਤ ਚ ਮੇਰੇ ਮੁਹੰਮਦ ਦਾ ਨਾਂ, ਰਊਫ ਚ ਮੇਰੇ ਮੁਹੰਮਦ ਦਾ ਨਾਂ, ਰਹੀਮ ਚ ਮੇਰੇ ਮੁਹੰਮਦ ਦਾ ਨਾਂ, ਅਜਮਲ ਚ ਮੇਰੇ ਮੁਹੰਮਦ ਦਾ ਨਾਂ, ਅਕਮਲ ਚ ਮੇਰੇ ਮੁਹੰਮਦ ਦਾ ਨਾਂ, ਜਮਾਲ ਚ ਮੇਰੇ ਮੁਹੰਮਦ ਦਾ ਨਾਂ, ਕਮਾਲ ਚ ਮੇਰੇ ਮੁਹੰਮਦ ਦਾ ਨਾਂ, ਸੂਰਜ ਚ ਮੇਰੇ ਮੁਹੰਮਦ ਦਾ ਨਾਂ, ਸੀਰਤ ਚ ਮੇਰੇ ਮੁਹੰਮਦ ਦਾ ਨਾਂ, ਬੁਲੰਦੀ ਚ ਮੇਰੇ ਮੁਹੰਮਦ ਦਾ ਨਾਂ, ਸ਼ਾਨਾ ਚ ਮੇਰੇ ਮੁਹੰਮਦ ਦਾ ਨਾਂ, ਆਨਾ ਚ ਮੇਰੇ ਮੁਹੰਮਦ ਦਾ ਨਾਂ, ਅਰਸ਼ ਤੇ ਮੇਰੇ ਮੁਹੰਮਦ ਦਾ ਨਾਂ, ਫਰਸ਼ ਤੇ ਮੇਰੇ ਮੁਹੰਮਦ ਦਾ ਨਾਂ, ਔਲਾ ਚ ਮੇਰੇ ਮੁਹੰਮਦ ਦਾ ਨਾਂ, ਅਰਬਾ ਚ ਮੇਰੇ ਮੁਹੰਮਦ ਦਾ ਨਾਂ, ਜੰਨਤ ਚ ਮੇਰੇ ਮੁਹੰਮਦ ਦਾ ਨਾਂ, ਲਾਹੌ ਚ ਮੇਰੇ ਮੁਹੰਮਦ ਦਾ ਨਾਂ, ਮਹਫੂਜ਼ ਤੇ ਮੇਰੇ ਮੁਹੰਮਦ ਦਾ ਨਾਂ, ਅਰਸ਼ ਤੇ ਮੇਰੇ ਮੁਹੰਮਦ ਦਾ ਨਾਂ, ਕਲਮੇ ਚ ਮੇਰੇ ਮੁਹੰਮਦ ਦਾ ਨਾਂ, ਤੁਰੈਤ ਚ ਮੇਰੇ ਮੁਹੰਮਦ ਦਾ ਨਾਂ, ਜ਼ਬੂਰ ਚ ਮੇਰੇ ਮੁਹੰਮਦ ਦਾ ਨਾਂ, ਅੰਜੀਲ ਚ ਮੇਰੇ ਮੁਹੰਮਦ ਦਾ ਨਾਂ, ਬੁਖਾਰੀ ਚ ਮੇਰੇ ਮੁਹੰਮਦ ਦਾ ਨਾਂ, ਮੁਸਲਮ ਚ ਮੇਰੇ ਮੁਹੰਮਦ ਦਾ ਨਾਂ, ਮੌਤਾ ਚ ਮੇਰੇ ਮੁਹੰਮਦ ਦਾ ਨਾਂ, ਮਾਝਾ ਚ ਮੇਰੇ ਮੁਹੰਮਦ ਦਾ ਨਾਂ, ਤਿਰਮਜ਼ੀ ਚ ਮੇਰੇ ਮੁਹੰਮਦ ਦਾ ਨਾਂ, ਨਸਾਈ ਚ ਮੇਰੇ ਮੁਹੰਮਦ ਦਾ ਨਾਂ, ਮਿਸ਼ਕਾਤ ਚ ਮੇਰੇ ਮੁਹੰਮਦ ਦਾ ਨਾਂ, ਹਦੀਸ ਚ ਮੇਰੇ ਮੁਹੰਮਦ ਦਾ ਨਾਂ, ਤਸਨੀਫ ਚ ਮੇਰੇ ਮੁਹੰਮਦ ਦਾ ਨਾਂ, ਤਕਰੀਰਾਂ ਚ ਮੇਰੇ ਮੁਹੰਮਦ ਦਾ ਨਾਂ, ਤਫਸੀਰਾਂ ਚ ਮੇਰੇ ਮੁਹੰਮਦ ਦਾ ਨਾਂ, ਹਸਬ ਚ ਮੇਰੇ ਮੁਹੰਮਦ ਦਾ ਨਾਂ, ਨਸਬ ਚ ਮੇਰੇ ਮੁਹੰਮਦ ਦਾ ਨਾਂ, ਬਚਪਨ ਚ ਮੇਰੇ ਮੁਹੰਮਦ ਦਾ ਨਾਂ, ਲੜਕਪਨ ਚ ਮੇਰੇ ਮੁਹੰਮਦ ਦਾ ਨਾਂ, ਜਵਾਨੀ ਚ ਮੇਰੇ ਮੁਹੰਮਦ ਦਾ ਨਾਂ, ਬੁਢਾਪੇ ਚ ਮੇਰੇ ਮੁਹੰਮਦ ਦਾ ਨਾਂ, ਸਹਰ ਚ ਮੇਰੇ ਮੁਹੰਮਦ ਦਾ ਨਾਂ, ਬਾਤਨ ਚ ਮੇਰੇ ਮੁਹੰਮਦ ਦਾ ਨਾਂ, ਫਜਰ ਚ ਮੇਰੇ ਮੁਹੰਮਦ ਦਾ ਨਾਂ, ਜ਼ੁਹਰ ਚ ਮੇਰੇ ਮੁਹੰਮਦ ਦਾ ਨਾਂ, ਅਸਰ ਚ ਮੇਰੇ ਮੁਹੰਮਦ ਦਾ ਨਾਂ, ਮਗਰਬ ਚ ਮੇਰੇ ਮੁਹੰਮਦ ਦਾ ਨਾਂ, ਇਸ਼ਾ ਚ ਮੇਰੇ ਮੁਹੰਮਦ ਦਾ ਨਾਂ, ਤਹਜਦ ਚ ਮੇਰੇ ਮੁਹੰਮਦ ਦਾ ਨਾਂ, ਚਿਰਾਗ ਚ ਮੇਰੇ ਮੁਹੰਮਦ ਦਾ ਨਾਂ, ਚਾਸ਼ਤ ਚ ਮੇਰੇ ਮੁਹੰਮਦ ਦਾ ਨਾਂ, ਜੁਮੇ ਚ ਮੇਰੇ ਮੁਹੰਮਦ ਦਾ ਨਾਂ, ਈਦ ਚ ਮੇਰੇ ਮੁਹੰਮਦ ਦਾ ਨਾਂ, ਜਨਾਜ਼ੇ ਚ ਮੇਰੇ ਮੁਹੰਮਦ ਦਾ ਨਾਂ, ਦਰੂਦ ਚ ਮੇਰੇ ਮੁਹੰਮਦ ਦਾ ਨਾਂ, ਦੁਆ ਚ ਮੇਰੇ ਮੁਹੰਮਦ ਦਾ ਨਾਂ, ਕਬਰ ਚ ਮੇਰੇ ਮੁਹੰਮਦ ਦਾ ਨਾਂ, ਮੁਨਕਰ ਚ ਮੇਰੇ ਮੁਹੰਮਦ ਦਾ ਨਾਂ, ਨਕੀਰ ਚ ਮੇਰੇ ਮੁਹੰਮਦ ਦਾ ਨਾਂ, ਸਵਾਲ ਚ ਮੇਰੇ ਮੁਹੰਮਦ ਦਾ ਨਾਂ, ਜਵਾਬ ਚ ਮੇਰੇ ਮੁਹੰਮਦ ਦਾ ਨਾਂ, ਸ਼ਾਨ ਚ ਮੇਰੇ ਮੁਹੰਮਦ ਦਾ ਨਾਂ, ਦੁਨੀਆ ਚ ਮੇਰੇ ਮੁਹੰਮਦ ਦਾ ਨਾਂ, ਅਕਸਾ ਚ ਮੇਰੇ ਮੁਹੰਮਦ ਦਾ ਨਾਂ, ਮਿਰਾਜ ਚ ਮੇਰੇ ਮੁਹੰਮਦ ਦਾ ਨਾਂ, ਇਮਾਮਤ ਚ ਮੇਰੇ ਮੁਹੰਮਦ ਦਾ ਨਾਂ, ਖਤਾਬਤ ਚ ਮੇਰੇ ਮੁਹੰਮਦ ਦਾ ਨਾਂ, ਨਬੀਆਂ ਚ ਮੇਰੇ ਮੁਹੰਮਦ ਦਾ ਨਾਂ, ਸੂਲਾਂ ਚ ਮੇਰੇ ਮੁਹੰਮਦ ਦਾ ਨਾਂ, ਮਲਕ ਚ ਮੇਰੇ ਮੁਹੰਮਦ ਦਾ ਨਾਂ, ਫਲਕ ਤੇ ਮੇਰੇ ਮੁਹੰਮਦ ਦਾ ਨਾਂ, ਬੀਬੀਆਂ ਚ ਮੇਰੇ ਮੁਹੰਮਦ ਦਾ ਨਾਂ, ਸਿਦਰਾ ਤੇ ਮੇਰੇ ਮੁਹੰਮਦ ਦਾ ਨਾਂ, ਸੂਲਾਂ ਚ ਮੇਰੇ ਮੁਹੰਮਦ ਦਾ ਨਾਂ, ਫਰਿਸ਼ਤਿਆਂ ਚ ਮੇਰੇ ਮੁਹੰਮਦ ਦਾ ਨਾਂ, ਮਲਕ ਚ ਮੇਰੇ ਮੁਹੰਮਦ ਦਾ ਨਾਂ, ਫਲਕ ਚ ਮੇਰੇ ਮੁਹੰਮਦ ਦਾ ਨਾਂ, ਇਮਾਮਤ ਚ ਮੇਰੇ ਮੁਹੰਮਦ ਦਾ ਨਾਂ, ਕਿਆਦਤ ਚ ਮੇਰੇ ਮੁਹੰਮਦ ਦਾ ਨਾਂ, ਜੁਰਤ ਚ ਮੇਰੇ ਮੁਹੰਮਦ ਦਾ ਨਾਂ, ਫਜਾਤ ਚ ਮੇਰੇ ਮੁਹੰਮਦ ਦਾ ਨਾਂ, ਮੱਕੇ ਚ ਮੇਰੇ ਮੁਹੰਮਦ ਦਾ ਨਾਂ, ਮਦੀਨੇ ਚ ਮੇਰੇ ਮੁਹੰਮਦ ਦਾ ਨਾਂ, ਮਸਜਿਦ ਚ ਮੇਰੇ ਮੁਹੰਮਦ ਦਾ ਨਾਂ, ਮਿੰਬਰ ਤੇ ਮੇਰੇ ਮੁਹੰਮਦ ਦਾ ਨਾਂ, ਆਲਮ ਕੋ ਮੇਰੇ ਮੁਹੰਮਦ ਦਾ ਨਾਂ, ਇਲਮ ਚ ਮੇਰੇ ਮੁਹੰਮਦ ਦਾ ਨਾਂ, ਇਲਮ ਚ ਮੇਰੇ ਮੁਹੰਮਦ ਦਾ ਨਾਂ, ਅਕਲ ਚ ਮੇਰੇ ਮੁਹੰਮਦ ਦਾ ਨਾਂ, ਫਹਿਮ ਚ ਮੇਰੇ ਮੁਹੰਮਦ ਦਾ ਨਾਂ, ਸ਼ੌਰ ਚ ਮੇਰੇ ਮੁਹੰਮਦ ਦਾ ਨਾਂ, ਤਨਾਈ ਚ ਮੇਰੇ ਮੁਹੰਮਦ ਦਾ ਨਾਂ, ਪੜ੍ਹਾਈ ਚ ਮੇਰੇ ਮੁਹੰਮਦ ਦਾ ਨਾਂ, ਦੁਨੀਆ ਚ ਮੇਰੇ ਮੁਹੰਮਦ ਦਾ ਨਾਂ, ਮੁਲਕਾਂ ਚ ਮੇਰੇ ਮੁਹੰਮਦ ਦਾ ਨਾਂ, ਸੂਬਿਆਂ ਚ ਮੇਰੇ ਮੁਹੰਮਦ ਦਾ ਨਾਂ, ਡਿਵੀਜ਼ਨ ਚ ਮੇਰੇ ਮੁਹੰਮਦ ਦਾ ਨਾਂ, ਜ਼ਿਲ੍ਹਿਆਂ ਚ ਮੇਰੇ ਮੁਹੰਮਦ ਦਾ ਨਾਂ, ਜ਼ਿਲ੍ਹਿਆਂ ਚ ਮੇਰੇ ਮੁਹੰਮਦ ਦਾ ਨਾਂ, ਟਾਉਣਾਂ ਚ ਮੇਰੇ ਮੁਹੰਮਦ ਦਾ ਨਾਂ, ਰੂਸੀ ਚ ਮੇਰੇ ਮੁਹੰਮਦ ਦਾ ਨਾਂ, ਦਿਹਾਤਾਂ ਚ ਮੇਰੇ ਮੁਹੰਮਦ ਦਾ ਨਾਂ, ਸ਼ਹਿਰਾਂ ਚ ਮੇਰੇ ਮੁਹੰਮਦ ਦਾ ਨਾਂ, ਸਬਲੀ ਚ ਮੇਰੇ ਮੁਹੰਮਦ ਦਾ ਨਾਂ, ਸੇਨਟ ਚ ਮੇਰੇ ਮੁਹੰਮਦ ਦਾ ਨਾਂ, ਆਇਨ ਚ ਮੇਰੇ ਮੁਹੰਮਦ ਦਾ ਨਾਂ, ਦਸਤੂਰ ਚ ਮੇਰੇ ਮੁਹੰਮਦ ਦਾ ਨਾਂ, ਮਸ਼ਹੂਰ ਚ ਮੇਰੇ ਮੁਹੰਮਦ ਦਾ ਨਾਂ, ਮੈਂ ਮੁੱਕ ਦੀ ਗੱਲ ਮੁਕਾ ਦੇਵਾਂ, ਉਹ ਥਾਂ ਥਾਂ ਨਹੀਂ ਜਿੱਥੇ ਮੇਰੇ ਮੁਹੰਮਦ ਦਾ ਨਾਂ ਨਹੀਂ, ਸਭ ਕਹਿੰਦੇ ਸੱਲੱਲਾਹ, ਮੈਨੇ ਬੋਲਾ ਤਾਂ ਵਾ ਆਲੇ ਹੀ ਵਸੱਲਮ ਦੀ ਸਾਥ ਸੱਲੱਲਾਹ, ਨਹੀਂ ਵਾ ਆਲੇ ਹੀ ਹਜ਼ੂਰ ਦੀ ਆਲ ਤੇ ਵੀ ਪੜ੍ਹਨਾ ਦਰੂਦ, ਆਲੇ ਮੁਹੰਮਦ ਤੋਂ ਬਿਨਾਂ ਦਰੂਦ ਨਹੀਂ ਪੜ੍ਹਨਾ, ਕਿਉਂ ਮੇਰੇ ਕਮਲੀ ਵਾਲੇ ਮਹਬੂਬ ਤੇ ਦਰੂਦ ਪੜ੍ਹੀਏ, ਅਰਸ਼ੇ ਅਜ਼ੀਮ ਤੇ ਰੱਬ ਰਾਜ਼ੀ ਹੁੰਦਾ ਹੈ, ਆਲੇ ਮੁਹੰਮਦ ਤੇ ਦਰੂਦ ਪੜ੍ਹੀਏ, ਮੁਸਤਫਾ ਫਾਤਮਾ ਦਾ ਬਾਬਾ ਫਰਿਸ਼ ਤੇ ਰਾਜ਼ੀ ਹੁੰਦਾ, ਦਰੂਦ ਪਾਕ ਕੀ ਛਲ ਆਇਆ ਕਰੇ, ਆਜ ਕਿਤਨੇ ਬੈਠੇ ਆਜ ਦਿਲ ਮੇ ਯਕੀਦਾ ਬਣਾ ਲੋ, ਹਮ ਉਸ ਜਗ੍ਹਾ ਕੋ ਜਗ੍ਹਾ ਨਹੀਂ ਮਾਨਤੇ, ਉਸ ਥਾਂ ਕੋ ਥਾਂ ਨਹੀਂ ਮਾਨਤੇ, ਜਹਾਂ ਮੁਸਤਫਾ ਕਾ ਨਾਮ ਨਾ ਹੋ, ਖੁਦਾ ਦੀ ਖੁਦਾਈ ਰਵੇਗੀ, ਉੱਥੋਂ ਸਿੱਧਾ ਹੁਸੈਨ ਦੇ ਨਾਨੇ ਦੀ ਮੁਸਤਫਾਈ ਰਵੇਗੀ,